ਇਸ ਵੇਲੇ ਅਸੀਂ ਮੌਜੂਦ ਹਾਂ ਬੀਜੇਪੀ ਦੇ ਦਫ਼ਤਰ ਵਿੱਚ, ਜਿੱਥੇ ਹਲਚਲ ਹੈ ਕਿਉਂਕਿ ਅੱਜ ਬੀਜੇਪੀ ਦੀ ਜਿਹੜੀ ਹੈ ਸਾਰੀ ਨਵੀਂ ਧਿਰ ਜਾਂ ਪੁਰਾਣੀ ਧਿਰ ਸਾਰੇ ਆਗੂ ਦੁਬਾਰਾ ਮਿਲ ਰਹੇ ਨੇ ਅਤੇ 2024 ਤੋਂ ਪਹਿਲਾਂ ਮੀਟਿੰਗ ਅਹਿਮ ਹੈ ਕਿਉਂਕਿ ਨਵੇਂ ਇੰਚਾਰਜ ਅੱਜ ਪਹਿਲੀ ਵਾਰ ਬੀਜੇਪੀ ਦਫ਼ਤਰ ਵਿਜ਼ਿਟ ਕਰ ਰਹੇ ਨੇ। ਸਾਡੇ ਨਾਲ ਜੈਇੰਦਰ ਕੌਰ ਨੇ, ਉਹਨਾਂ ਨੂੰ ਵੀ ਵੱਡੀ ਜ਼ਿੰਮੇਵਾਰੀ ਮਿਲੀ ਹੈ, ਵੀਪੀ ਉਹਨਾਂ ਨੂੰ ਬਣਾਇਆ ਗਿਆ ਵਾਈਸ ਪ੍ਰੈਜ਼ੀਡੈਂਟ ਪਾਰਟੀ ਵਿੱਚ। ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈਆਂ ਨਵੀਂ ਜ਼ਿੰਮੇਵਾਰੀ ਮਿਲਣ। ਧੰਨਵਾਦ ਜੀ, ਧੰਨਵਾਦ। ਅਤੇ ਕੀ ਰਿਸਪੋਂਸੀਬਿਲਿਟੀ ਜਿਹੜੀ ਤੁਹਾਨੂੰ ਅੱਜ ਸਪੈਸ਼ਲ ਦਿੱਤੀ ਜਾਣੀ ਹੈ 24 ਨੂੰ ਪਹਿਲਾਂ? ਦੇਖੋ ਜੀ, ਜੋ ਵੀ ਰਿਸਪੋਂਸੀਬਿਲਿਟੀ ਮਿਲੇਗੀ ਅਸੀਂ ਪੂਰੀ ਕਰਾਂਗੇ, ਔਰ ਜਿੱਥੇ ਜਿੱਥੇ ਜਾਣਾ ਜਾਵਾਂਗੇ, ਲੋਕਾਂ ਨੂੰ ਕਨਵਿੰਸ ਕਰਾਂਗੇ ਕਿ ਪੰਜਾਬ ਵਾਸਤੇ ਬੀਜੇਪੀ ਦਾ ਆਉਣਾ ਬੜਾ ਜ਼ਰੂਰੀ ਹੈਗਾ, ਕਿਉਂਕਿ ਇਸ ਵੇਲੇ ਲੋਅ ਐਂਡ ਆਰਡਰ ਬੜਾ ਖਰਾਬ ਹੋਇਆ ਹੋਇਆ ਹੈਗਾ, ਕੋਈ ਧਿਆਨ ਨਹੀਂ ਦੇ ਰਿਹਾ, ਔਰ ਚੀਜ਼ਾਂ ਠੀਕ ਹੋਣੀਆਂ ਚਾਹੀਦੀਆਂ ਨੇ। ਆਓ ਚਲਦੇ ਚਲਦੇ ਗੱਲ ਕਰਦੇ ਹਾਂ, ਪਟਿਆਲੇ ਵਿੱਚ ਜਿਹੜਾ ਹੈ ਤੁਹਾਨੂੰ ਪਿਛਲੀ ਵਾਰ ਖਾਸ ਜ਼ਿੰਮੇਵਾਰੀ ਲੱਗੀ ਸੀ ਕੈਪਟਨ ਸਾਹਿਬ ਹੁਣਾਂ ਦੇ ਨਾਲ, ਪਟਿਆਲਾ ਕਿੱਡੀ ਕੁ ਬੜੀ ਚੁਣੌਤੀ ਰਹੇਗੀ ਬੀਜੇਪੀ 'ਚ ਆਉਣ ਤੋਂ ਬਾਅਦ? ਦੇਖੋ ਜੀ, ਪਟਿਆਲਾ ਹੁਣ ਮਿਊਨਸੀਪਲ ਕਾਰਪੋਰੇਸ਼ਨ ਵੀ ਆ ਰਹੀ ਹੈ, ਔਰ ਸਾਡਾ ਜਿਹੜਾ ਪੰਜਾਬ 'ਚ ਸਿਰਫ ਇੱਕ ਕਾਰਪੋਰੇਸ਼ਨ ਸਾਡੇ ਹੱਥ ਬੀਜੇਪੀ ਦੇ ਹੱਥ ਹੈ, ਉਹ ਹੈ ਪਟਿਆਲੇ ਵਾਲੀ ਇਸ ਵੇਲੇ। ਤੋ ਹੋਪਫੁਲੀ ਅੱਗੇ ਵੀ ਆਪਾਂ ਆਪਣੀ MC ਲੈ ਕੇ ਮਿਊਨਸੀਪਲ ਕਾਰਪੋਰੇਸ਼ਨ ਲੈ ਕੇ ਆਵਾਂਗੇ, ਔਰ ਪਟਿਆਲੇ ਨੂੰ ਮਜ਼ਬੂਤ ਕਰਾਂਗੇ। ਧੰਨਵਾਦ, ਤੁਹਾਡੇ ਗੈਸਟ ਆ ਰਹੇ ਨੇ। ਫਿਲਹਾਲ ਆਪਾਂ ਇਹ ਹਲਚਲ ਵਿਖਾ ਰਹੇ ਹਾਂ ਪੰਜਾਬ ਬੀਜੇਪੀ ਦੇ ਦਫ਼ਤਰ ਵਿੱਚ, ਇਹ ਹਲਚਲ ਹੈ, ਅਤੇ ਜੈਇੰਦਰ ਕੌਰ ਕਹਿ ਰਹੇ ਨੇ ਕਿ ਬੀਜੇਪੀ ਜਿਹੜੀ ਹੈ ਉਹ ਪੰਜਾਬ ਦੀ ਆਉਣ ਵਾਲੀ ਜ਼ਰੂਰਤ ਹੈ। ਕੈਮਰਾਮੈਨ ਅਮਿਤ ਦੇ ਨਾਲ ਸ਼ਮਿਤ, ਜਗਬਾਣੀ TV, ਚੰਡੀਗੜ੍ਹ।